ਅਗਲਾ ਪੇਜ ਜੀ 851। ਹੁਣ ਟੌਪਿਕ ਕੀ ਹੈ? tratamento ferito ਜ਼ਖਮੀ ਬੰਦਾ stato di incoscienza ਬੇਹੋਸ਼ ਹੋ ਗਿਆ ਜੀ, ਬੇਹੋਸ਼ ਹੋ ਗਿਆ ਬੰਦਾ। ਜਿਵੇਂ ਕਿ ਇਹ ਫੋਟੋ ਦੇਖ ਰਹੇ ਹੋ, ਯਾਨੀ ਇਹਨੂੰ ਸੱਟ ਲੱਗੀ, ਬੇਹੋਸ਼ ਹੋ ਗਿਆ। ਔਰ ਇਹਦਾ ਕੀ ਕਰਨਾ ਹੈ ਜੀ? ਸਵਾਲਾਂ 'ਚ ਕਹੇਗਾ ਕਿ ਇਹਨੂੰ ਕੋਸ਼ਿਸ਼ ਕਰੋ, ਅਗਰ ਇਹਦੇ ਨੱਕ ਵਿੱਚ ਜਾਂ ਮੂੰਹ ਵਿੱਚ ਕੋਈ ਸ਼ੈ ਪੈ ਗਈ ਹੈ ਉਹ ਕੱਢਣ ਦੀ ਕੋਸ਼ਿਸ਼ ਕਰੋ, ਔਰ ਇਹਦਾ ਸਾਹ ਈਜ਼ੀ ਕਰਨ ਦੀ ਕੋਸ਼ਿਸ਼ ਕਰੋ। ਔਰ ਫਿਰ ਐਂਡ 'ਤੇ ਕੀ ਹੈ ਕਿ ਇਹਨੂੰ ਲੁਟਾ ਦਿਓ। ਕਿਸ ਤਰ੍ਹਾਂ? ਸਾਈਡ ਵਾਈਜ਼ ਕਰਕੇ, ਜਿਵੇਂ ਇਹ ਬੰਦਾ ਲੇਟੇ। ਬੇਹੋਸ਼ ਬੰਦੇ ਨੂੰ ਇੰਝ ਲਟਾ ਦੇਣਾ ਚਾਹੀਦਾ ਜਾਂ ਬਹਰਹਾਲ ਸਵਾਲਾਂ 'ਚ ਦੇਖਦੇ ਹਾਂ ਕੀ ਕਹਿੰਦਾ। ਇਨਕੋਸ਼ੈਂਸਾ, ਹੁਣ ਦੇਖੋ ਹਰ ਸਵਾਲ 'ਚ ਫਰੀਤੋ ਵੀ ਲਾਉਂਦਾ ਜ਼ਖਮੀ ਬੰਦਾ, ਇਨਕੋਸ਼ੈਂਸਾ ਬੇਹੋਸ਼ ਹੋ ਗਿਆ, ਜ਼ਖਮੀ ਬੰਦਾ ਇਨਕੋਸ਼ੈਂਸਾ ਬੇਹੋਸ਼ ਹੋ ਗਿਆ, ਜ਼ਖਮੀ ਬੰਦਾ ਇਨਕੋਸ਼ੈਂਸਾ ਬੇਹੋਸ਼ ਹੋ ਗਿਆ। ਇਹ ਟੌਪਿਕ ਹੈ ਸਾਡਾ। ਜ਼ਖਮੀ ਬੰਦਾ ਰੋਡ 'ਤੇ ਇਨਕੋਸ਼ੈਂਸਾ ਬੇਹੋਸ਼ ਹੋ ਗਿਆ। ਵੈਰੀਫਿਕਾਰੇ, ਇਹਨੂੰ ਚੈੱਕ ਕਰੋ। ਰਿਸਪੀਰਾ ਅਨਕੋਰਾ, ਸਾਹ ਲੈਂਦਾ ਕਿ ਨਹੀਂ ਲੈਂਦਾ? ਬੇਹੋਸ਼ ਹੋ ਗਿਆ, ਹਾਂਜੀ ਹੋ ਗਿਆ। ਪਹਿਲਾਂ ਤਾਂ ਦੇਖੋ ਕਿ ਇਹ ਸਾਹ ਲੈਂਦਾ ਪਿਆ ਕਿ ਨਹੀਂ ਲੈਂਦਾ। ਅਸੀਂ ਕਿਹਾ ਜੀ ਕਿੰਝ ਚੈੱਕ ਕਰੀਏ? ਆਂਦਾ ਮੇਤੇਂਦੋ ਉਨ ਮਾਨੋ, ਇੱਕ ਹੱਥ ਪਾਰ 'ਤੇ ਲਾਤੇਰਾਲੇ ਸਾਈਡ 'ਤੇ ਰੱਖੋ, ਬਾਸਾ ਥੱਲੇ ਕਰਕੇ ਤੋਰਾਚੇ ਪਸਲੀਆਂ ਕੋਲ। ਚੈੱਕ ਇੰਝ ਕਰੋ ਸਾਹ ਲੈਂਦਾ ਕਿ ਨਹੀਂ, ਕਿ ਹੱਥ ਪਸਲੀਆਂ ਦੇ ਕੋਲ ਰੱਖੋ, ਉਸ ਆਦੋਮੇ ਜਾਂ ਪੇਟ ਦੇ ਉੱਤੇ ਹੱਥ ਰੱਖ ਕੇ ਅਤੇ ਇੰਝ ਹੱਥ ਰੱਖੋਗੇ ਪਤਾ ਲੱਗ ਜਾਏਗਾ ਸਾਹ ਲੈਂਦਾ ਕਿ ਨਹੀਂ। ਬੇਹੋਸ਼ ਬੰਦਾ ਚੈੱਕ ਕਰੋ ਸਾਹ ਲੈਂਦਾ ਕਿ ਨਹੀਂ। ਕਿੰਝ ਚੈੱਕ ਕਰੋ? ਕਿ ਹੱਥ ਜਾਂ ਪਸਲੀ ਦੇ ਕੋਲ ਰੱਖੋ ਜਾਂ ਪੇਟ ਦੇ ਕੋਲ, ਤੇ ਪਤਾ ਲੱਗ ਜਾਏਗਾ। ਜੇ ਤੇ ਮੂਵ ਕਰ ਰਿਹਾ ਉਹਦਾ ਪੇਟ ਤੇ ਫਿਰ ਸਾਹ ਲੈਂਦਾ ਪਿਆ, ਮਤਲਬ ਫਿਰ ਸਿਰਫ ਬੇਹੋਸ਼ ਹੈ। ਜੇ ਮੂਵ ਨਹੀਂ ਕਰ ਰਿਹਾ ਤੇ ਫਿਰ ਕੰਮ ਖਤਮ ਹੋ ਗਿਆ। ਅਦੋਮੇ ਵਾਲਾ ਇੱਕੋ ਹੀ ਸਵਾਲ ਹੈ ਹੀ, ਠੀਕ ਹੈ, ਠੀਕ ਹੈ ਜੀ। ਐਂਡ 'ਤੇ ਅਦੋਮੇ ਆਇਆ। ਜ਼ਖਮੀ ਬੰਦਾ ਬੇਹੋਸ਼ ਹੋ ਗਿਆ। ਪੋ ਇਸੇਰੇ ਮੋਸੋ, ਇਹਨੂੰ ਤੁਸੀਂ ਹਰਕਤ ਕਰਨਾ, ਹਿਲਾਣਾ, ਹਿਲਾ ਸਕਦੇ ਹੋ। ਸੋਲੋ ਤਾਂ ਸੇਚੇਰਤੀ ਨੋਨ ਆਬੀਆ ਤਰਾਉਮੀ, ਜੇ ਤੁਹਾਨੂੰ ਸ਼ੋਰ ਹੈ ਕਿ ਉਹਨੂੰ ਨਹੀਂ ਸੱਟ ਲੱਗੀ ਕੋਲੋਨਾ ਵਿਰਤੇਬਰਾਲੇ, ਰੀੜ੍ਹ ਦੀ ਹੱਡੀ 'ਤੇ। ਬੇਹੋਸ਼ ਬੰਦਾ ਹੈ, ਹਾਂਜੀ, ਉਹਨੂੰ ਮੋਸੋ ਹਿਲਾਉਣ ਲੱਗੇ ਹੋ ਜੀ, ਹਿਲਾਉਣ ਲੱਗੇ, ਇੱਧਰ ਉੱਧਰ ਲਿਜਾਣ ਲੱਗੇ ਆ। ਆਂਦਾ ਠਹਿਰੋ ਠਹਿਰੋ, ਸਿਰਫ ਤਾਂ ਇਹ ਕਰਿਓ ਜੇ ਉਹਨੂੰ ਨਹੀਂ ਸੱਟ ਲੱਗੀ ਰੀੜ੍ਹ ਦੀ ਹੱਡੀ 'ਤੇ। ਸ਼ੋਰ ਕਰ ਲਓ। ਜੇ ਤੁਹਾਨੂੰ ਲੱਗਦਾ ਕਿ ਰੀੜ੍ਹ ਦੀ ਹੱਡੀ 'ਤੇ ਸੱਟ ਲੱਗੀ ਹੈ, ਫਿਰ ਉਹਨੂੰ ਨਾ ਇੱਧਰ ਉੱਧਰ ਲੈ ਕੇ ਜਾਓ, ਇੱਥੇ ਹੀ ਐਂਬੂਲੈਂਸ ਵਾਲਿਆਂ ਨੂੰ, ਡਾਕਟਰ ਨੂੰ ਬੁਲਾ ਲਓ। ਮੋਸੋ ਵੀ ਨਹੀਂ ਹਿਲਾਉਣਾ। ਕੋਲੋਨਾ ਵਿਰਤੇਬਰਾਲੇ ਇਹਨੂੰ ਕਹਿੰਦੇ ਨੇ, ਰੀੜ੍ਹ ਦੀ ਹੱਡੀ ਨੂੰ। ਇਹ ਪਿੱਛੇ ਜਿਹੜੀ ਹੈ ਕੋਲੋਨਾ ਵਿਰਤੇਬਰਾਲੇ, ਵੈਸੇ ਕੋਲੋਨਾ ਕਹਿੰਦੇ ਨੇ ਖੰਭੇ ਨੂੰ, ਪਾਈਪ ਨੂੰ, ਅਤੇ ਇਹ ਵੀ ਇੱਕ ਖੰਭਾ ਜਿਹਾ ਹੀ ਇਨਸਾਨ ਦੀ ਬਾਡੀ। ਅਤੇ ਇਹਦੇ 'ਤੇ ਜੇ ਸੱਟ ਲੱਗੀ ਹੈ ਫਿਰ ਉਹਨੂੰ ਮੋਸੋ ਨਾ ਕਰੋ, ਹਿਲਾਓ ਨਾ, ਕਿਉਂਕਿ ਦੱਸਦੇ ਨੇ ਕਿ ਅਗਰ ਇਹਦੇ 'ਚ ਇਹ ਮੋਹਰੇ ਜੇ ਹਿਲ ਜਾਣ ਤਾਂ ਫਿਰ ਦੁਬਾਰਾ ਇਹਨਾਂ ਨੂੰ ਠੀਕ ਕਰਨਾ ਮੁਸ਼ਕਿਲ ਹੋ ਜਾਂਦਾ। ਕਿ ਉਹਨੂੰ ਮੋਸੋ ਤਾਂ ਹਿਲਾਓ, ਸੋਲੋ ਤਾਂ ਜੇ ਨਹੀਂ ਸੱਟ ਲੱਗੀ ਇੱਥੇ। ਵੇਰੋ ਕੋਲੋਨਾ ਵਿਰਤੇਬਰਾਲੇ ਦਾ ਵੀ ਸਵਾਲ ਇੱਕੋ ਵਾਰੀ ਆਇਆ, ਠੀਕ ਹੈ। ਅਦੋਮੇ ਦਾ ਵੀ ਠੀਕ ਹੈ ਨਾ, ਇਸ ਸਵਾਲ ਹੈ ਹੀ ਠੀਕ ਹੈ। ਫਰੀਤੋ ਜ਼ਖਮੀ ਬੰਦਾ ਰੋਡ 'ਤੇ ਸਤਾਤੋ ਇਨਕੋਸ਼ੈਂਸਾ, ਬੇਹੋਸ਼ ਹੋ ਗਿਆ। ਫਤੀਕਾ ਰਿਸਪੀਰਾਰੇ, ਮੁਸ਼ਕਿਲ ਨਾਲ ਸਾਹ ਲੈ ਰਿਹਾ। ਜ਼ਰੂਰੀ ਹੈ ਲਿਬੇਰਾਰੇ, ਉਹਦੇ ਖਾਲੀ ਕਰੋ। ਸੂਬੀਤੋ ਨਾਜ਼ੋ, ਉਹਦੀ ਨੱਕ, ਬੋਕਾ ਉਹਦਾ ਮੂੰਹ, ਐਵੈਂਟੁਆਲੀ ਓਸਟਰੂਸੀਓਨੇ, ਜੇ ਕੋਈ ਰੁਕਾਵਟਾਂ ਨੇ। ਬੇਹੋਸ਼ ਬੰਦਾ, ਹਾਂਜੀ ਬੇਹੋਸ਼ ਹੈ ਜੀ, ਔਖਾ ਸਾਹ ਲੈ ਰਿਹਾ ਬਈ। ਅੱਛਾ, ਆਂਦਾ ਫਿਰ ਉਹਦੀ ਨੱਕ ਜਾਂ ਮੂੰਹ ਨੂੰ ਸਾਫ਼ ਕਰੋ, ਅਗਰ ਉਹਦੇ 'ਚ ਕੋਈ ਚੀਜ਼ ਪਈ ਹੈ ਤਾਂ ਉਹਨੂੰ ਲਿਬੇਰਾਰੇ ਕਰੋ। ਇਹ ਵੀ ਜ਼ਰੂਰੀ ਹੈ ਬਾਈ। ਚੈੱਕ ਕਰੋ, ਅਗਰ ਉਹਦੀ ਨੱਕ ਜਾਂ ਮੂੰਹ 'ਚ ਕੋਈ ਸ਼ੈ ਪਈ ਹੈ ਤਾਂ ਉਹਨੂੰ ਲਿਬੇਰਾਰੇ ਕਰੋ। ਦੇਖੋ, ਹੋ ਸਕਦਾ ਤੁਹਾਡੀ ਥੋੜ੍ਹੀ ਕੋਸ਼ਿਸ਼ ਕਰਨ ਨਾਲ ਉਹਦੀ ਜ਼ਿੰਦਗੀ ਬਚ ਜਾਏ। ਇੱਕ ਬੰਦੇ ਦੀ ਜ਼ਿੰਦਗੀ ਬਚਾਉਣ ਨਾਲ
ਅੱਲਾਹ ਤਾਲਾ 100 ਗਮ ਤੁਹਾਡੇ ਦੂਰ ਕਰੇਗਾ ਜ਼ਿੰਦਗੀ ਦੇ। ਉਹਦੀ ਨਾਜ਼ੋ ਬੋਕਾ ਨੂੰ ਸਾਫ਼ ਕਰੋ। ਔਰ ਸਾਹ ਲੈਂਦਾ ਕਿ ਨਹੀਂ ਚੈੱਕ ਕਰਨ ਵਾਸਤੇ ਉਹਦੇ ਪੇਟ 'ਤੇ ਜਾਂ ਸਾਈਡ 'ਤੇ ਹੱਥ ਰੱਖ ਕੇ ਚੈੱਕ ਕਰ ਲਓ। ਔਰ ਇਹ ਕੀ ਕਰ ਰਹੇ ਨੇ, ਇਹ ਪੁਸ਼ ਕਰ ਰਹੇ ਨੇ। ਇਸ ਤਰ੍ਹਾਂ ਹਲਕਾ ਹਲਕਾ ਪੁਸ਼ ਕਰਨ ਨਾਲ ਵੀ ਉਹਦਾ ਸਾਹ ਚੱਲ ਪੈਂਦਾ। ਇਹ ਵੀ ਤਰੀਕਾਕਾਰ ਹੈਗਾ, ਪਰ ਇਹਦਾ ਉਹਨੇ ਸਵਾਲ ਨਹੀਂ ਬਣਾਇਆ। ਨਾਜ਼ੋ ਬੋਕਾ ਵਾਲਾ ਸਵਾਲ ਹੈ ਹੀ ਫੇਰ ਵੀ ਇੱਕੋ ਵਾਰੀ ਆਇਆ। ਫਰੀਤੋ ਜ਼ਖਮੀ ਬੰਦਾ ਰੋਡ 'ਤੇ ਸਤਾਤੋ ਦੀ ਹਾਲਤ ਇਨਕੋਸ਼ੈਂਸਾ ਬੇਹੋਸ਼ ਹੋ ਗਿਆ। ਜ਼ਰੂਰੀ ਹੈ ਕੰਟਰੋਲਾਰੇ ਸਪੇਸੋ, ਉਹਨੂੰ ਬਾਰ-ਬਾਰ ਚੈੱਕ ਕਰੋ। ਕੰਡੀਸੀਓਨੇ ਉਹਦੀ ਕੰਡੀਸ਼ਨ, ਸਲੂਤੇ ਉਹਦੀ ਸਿਹਤ, ਅਰੀਵੋ ਜਦ ਤੱਕ ਨਹੀਂ ਆਉਂਦੀ ਐਂਬੂਲੈਂਸ। ਉਹਨੂੰ ਬਾਰ-ਬਾਰ ਚੈੱਕ ਕਰੋ ਜਦੋਂ ਤੱਕ ਐਂਬੂਲੈਂਸ ਨਹੀਂ ਆਉਂਦੀ। ਵੇਰੋ ਬੇਹੋਸ਼ ਬੰਦਾ ਹੈ ਅਤੇ ਉਹਨੂੰ ਚੈੱਕ ਕਰਦੇ ਰਹੋ ਜਦ ਤੱਕ ਐਂਬੂਲੈਂਸ ਨਹੀਂ ਆਉਂਦੀ। ਇਹ ਸੀ ਭਾਈ ਵੀਰੋ ਸਵਾਲ। ਅੱਛਾ, ਐਂਬੂਲੈਂਸ ਦਾ ਨੰਬਰ ਵੀ ਹੈ ਕਿ ਕੋਈ ਨਹੀਂ? ਅੱਛਾ, ਇਹ ਤੁਹਾਡੇ ਕੋਲ ਹਰ ਵਕਤ ਹੋਣਾ ਚਾਹੀਦਾ। ਅਤੇ ਇਹ ਮਤਲਬ ਰੋਡ 'ਤੇ ਤੁਸੀਂ ਹੈਲਪ ਕਰਨੀ ਹੈ, ਜ਼ਾਹਿਰ ਹੈ ਉਸ ਬੰਦੇ ਦੀ ਨਹੀਂ ਹੈਗੀ ਹਾਲਤ ਠੀਕ, ਤੁਸੀਂ ਐਂਬੂਲੈਂਸ ਮੰਗਵਾਉਣੀ ਹੈ, ਡਾਕਟਰ ਮੰਗਵਾਉਣਾ ਹੈ, ਅਤੇ ਨੰਬਰ ਤਾਂ ਹੋਣਾ ਚਾਹੀਦਾ। ਅੱਲਾਹੁ ਅਕਬਰ। ਮੈਂ ਫੋਟੋ ਸ਼ੋ ਕਰ ਦੇਣਾ, ਤੁਸੀਂ ਫਿਰ ਉਹਦਾ ਸਕਰੀਨਸ਼ਾਟ ਲੈ ਲਿਓ। ਮੇਰੇ ਹਿਸਾਬ ਨਾਲ 118 ਨੰਬਰ ਹੈ ਇਹ ਫੋਟੋ ਹੈਗੀ।